सू नहीं पता जी सिद्धू मूसेवाले दी है। 20-22 मिनट तो उन्होंने गद्दी लॉक ही नहीं खोली विचों जेडे उहदे नाल बैठे थे। साडे पिंड दे मुंडे ने सीसा भन्निया सिद्धू नूं कढ़िया प्राइवेट गड्डी दोवें विच बहा लिया। उन्होंने तुसीं बैठो कहिंदे असीं नहीं चढ़दे इहदे विच। कहिंदे पुलिस वाली गड्डी आ गई ते दूजी आ गई एंबूलेंस उस च चढ़े लो। जदों मैं सिद्धू दे बराबर बैठा मेरे लत्त ते गोली किवें वज्जी मैं तां कहिंदे कि जानदा ਜਿਹੜਾ ਮੰਗਰ ਬੈਠਾ ਜੀ 5 ਮਿੰਟ ਟੈਲੀਫੋਨ ਕਿਹਦੇ ਨਾਲ ਕਰਦੇ ਉਸ ਟਾਈਮ 5 ਮਿੰਟ ਟੈਲੀਫੋਨ ਕਰਕੇ ਜੇ ਮੁੱਕਰ ਨੇ ਸਾਡੇ ਕੋਲ ਆਵੇ ਉਹ ਫਾਇਰ ਦੇ ਵਿੱਚ ਦੇ ਜਿੱਥੇ ਫਾਇਰ ਵਾਜਦੇ ਇੱਕ ਗੋਲੀ ਲੱਗੀ ਸੀ ਉੱਥੇ ਉਹ ਬੈਠਾ ਟੈਲੀਫੋਨ ਕਰੀ ਗਿਆ ਮੰਗਰ ਬੈਠਾ ਜਿਹੜਾ ਬੰਦਾ ਨਾਲ ਦੇ ਬੰਦੇ ਝੂਠ ਮਾਰੀ ਜਾਂਦੇ ਨੇ ਮੈਂ ਇੱਥੇ ਮੌਜੂਦ ਆ ਵਿੱਚੋਂ ਸਾਹਮਣੇ ਕਿਹੜਾ ਜੀ ਗੋਲੀਆਂ ਦੇ ਉਹ ਜਿਹੜੇ ਦੋਨੇ ਸੇ ਕਾਊਂਟਰ ਕਰਦੇ ਦੋਨੀ ਸੇ ਉਹ ਕਰੋਲਾ 'ਚ ਮੈਂ ਪੁਲਿਸ ਵਾਲੇ ਨੂੰ ਆਖਿਆ ਜੀ ਮੈਂ ਹੁਣੀ ਗਏ ਨੇ ਵਗ ਜਾਓ ਉਹ ਗਏ ਨਾਕੇ ਲਾਉਣੇ ਫੜੇ ਜਾਂਦੇ ਉਹ ਇਸ ਤੇ ਇੱਧਰ ਵਗੇ ਉਹ ਚਾਰੇ ਇੱਧਰ ਦੀ ਗਏ ਨਾ ਹਰਿਆਣੇ ਬੰਦੀ ਨਾ ਗਏ ਦੋਨੇ ਇੱਧਰ ਨਾ ਕਿਤੇ ਹਲਾ ਜਿਹੜੇ ਪੰਜਾਬੀ ਸੀ ਇਹ ਦੋਨੇ ਪੰਜਾਬੀ ਸੀ ਆਪਣੀ ਸਾਨੂੰ ਇਹ ਨਹੀਂ ਪਤਾ ਸੀ ਵੀ ਸਿੱਧੂ ਮੂਸੇਵਾਲੇ ਦੀ ਹੈ ਕਰੋਲਾ ਆਪਣੇ ਮੂਹਰੇ ਦੇ ਥਾਰ ਗੱਡੀ ਆਉਂਦੀ ਸੀ ਮੰਗਾ ਕਰੋਲਾ ਫਿਰ ਉਸ ਤੋਂ ਬਾਅਦ ਉਹ ਆਈ ਹੈ ਬਲੈਰੋ ਕਾਲੇ ਸੀਸੇ 'ਚ ਉਹਦੇ ਚਾਰ ਉਹਦੇ 'ਚੋਂ ਨਿਕਲੇ ਸੀ ਉੱਤਰ ਕੇ ਫਿਰ ਜਦੋਂ ਫਾਇਰਿੰਗ ਹੋਈ ਫਿਰ ਤਾਂ ਕਿਹੜਾ ਖੜਦਾ ਕੋਈ ਵੀ ਨਹੀਂ ਖੜਦਾ ਟਾਇਰ ਜਦੋਂ ਭੰਨ ਤੇ ਉਹਨੇ ਵੀ ਦੋ ਫਾਇਰ ਕੱਢੇ ਨਾ ਪਰ ਮੈਨੂੰ ਤਾਂ ਨਹੀਂ ਪਤਾ ਵੀ ਕਿੱਥੋਂ ਨਹੀਂ ਕੱਢਤੇ ਉਹਨੇ ਉਹ ਵਿਛਲੇ ਕਹਿੰਦੇ ਨੇ ਕੱਢੇ ਨਾ ਮੈਂ ਤਾਂ ਕਹਿੰਦਾ ਨਹੀਂ ਵੀ ਉਹ ਬਲੌਕ ਗੱਡੀ ਕਿੱਥੋਂ ਨਹੀਂ ਕੱਢਤੇ ਮੈਂ ਤਾਂ ਇਹ ਗੱਲ ਨਹੀਂ ਮੰਨ ਰਿਹਾ ਬਾਕੀ ਉਹ ਕਹਿੰਦੇ ਤੂੰ 20-22 ਮਿੰਟ ਤਾਂ ਉਹਨਾਂ ਨੇ ਗੱਡੀ ਲੌਕ ਹੀ ਨਹੀਂ ਖੋਲ੍ਹੀ ਵਿੱਚੋਂ ਜਿਹੜੇ ਉਹਦੇ ਨਾਲ ਬੈਠੇ ਸੀ ਸਾਡੇ ਪਿੰਡ ਦੇ ਮੁੰਡੇ ਨੇ ਸੀਸਾ ਭੰਨਿਆ ਸਿੱਧੂ ਨੂੰ ਕੱਢਿਆ ਪ੍ਰਾਈਵੇਟ ਗੱਡੀ ਦੋਵੇਂ ਵਿੱਚ ਬਹਾ ਲਿਆ ਉਹਨਾਂ ਨੇ ਤੁਸੀਂ ਬੈਠੋ ਕਹਿੰਦੇ ਅਸੀਂ ਨਹੀਂ ਚੜ੍ਹਦੇ ਇਹਦੇ 'ਚ ਕਹਿੰਦੇ ਪੁਲਿਸ ਵਾਲੀ ਗੱਡੀ ਆ ਗਈ ਅਤੇ ਦੂਜੀ ਆ ਗਈ ਐਂਬੂਲੈਂਸ ਉਸ 'ਚ ਚੜ੍ਹੇ ਰਹੋ ਜਦੋਂ ਮੈਂ ਸਿੱਧੂ ਦੇ ਬਰਾਬਰ ਬੈਠਾ ਮੇਰੇ ਲੱਤ 'ਤੇ ਗੋਲੀ ਕਿਵੇਂ ਵੱਜੀ ਮੈਂ ਤਾਂ ਗੱਲ ਕਿਹ ਜਾਣਦਾ ਜਿਹੜਾ ਮੰਗਰ ਬੈਠਾ ਜੀ 5 ਮਿੰਟ ਟੈਲੀਫੋਨ ਕਿਹਦੇ ਨਾਲ ਕਰਦੇ ਉਸ ਟਾਈਮ 5 ਮਿੰਟ ਟੈਲੀਫੋਨ ਕਰਕੇ ਜੇ ਮੁੱਕਰ ਨੇ ਸਾਡੇ ਕੋਲ ਆਵੇ ਕੱਢੋ ਕੱਢਾਂਗੇ ਉਹਨੂੰ ਸਾਬਤ ਕਰਾਂਗੇ 5 ਮਿੰਟ ਟੈਲੀਫੋਨ ਕਰਿਆ ਅਸੀਂ ਉਦੋਂ ਬਾਅਦ 'ਚ ਆਖਿਆ ਵੀ ਤੂੰ ਘਰੇ ਵੀ ਕਰਦੇ ਕਦੇ ਨਹੀਂ ਕਰਨਾ ਮੇਰੇ ਕੋਲ ਗਵਾਹ ਨਾਲ ਜਿਹੜੇ ਮੇਰੇ ਅਸੀਂ ਪੁੱਛਿਆ ਜਦੋਂ ਉਹਦੇ ਵਿੱਚ ਇੱਕ ਫਾਇਰ ਹੋਇਆ ਸੀ ਮੰਗਰ ਦੀ ਉਹਦੇ ਵਿੱਚ ਦੀ ਦਿੰਦੇ ਸਾਨੂੰ ਦੀਦਾ ਵੀ ਨਹੀਂ ਸੀ ਨਹੀਂ ਉਹ ਫਾਇਰ ਦੇ ਵਿੱਚ ਦੇ ਜਿੱਥੇ ਫਾਇਰ ਵਾਜਦੇ ਇੱਕ ਗੋਲੀ ਲੰਘੀ ਸੀ ਉੱਥੇ ਉਹ ਬੈਠਾ ਟੈਲੀਫੋਨ ਕਰੀ ਗਿਆ ਮੰਗਰ ਬੈਠਾ ਜਿਹੜਾ ਬੰਦਾ ਇੱਕ ਸਾਡੇ ਪਿੰਡ ਦੇ ਨੇ ਹੋਰ ਸੀ ਉਹ ਤਾਂ ਨਹੀਂ ਮੈਂ ਦੇਖਿਆ ਉਹ ਕਹਿੰਦਾ ਸਿੱਧੂ ਨੂੰ ਐਂ ਦੱਬੀ ਬੈਠਾ ਸੀ ਇੱਕ ਜਿਹੜਾ ਮੂਹਰੇ ਬੰਦਾ ਬੈਠਾ ਸੀ ਉਹਨੂੰ ਕਹਿੰਦਾ ਐਂ ਦੱਬੀ ਬੈਠਾ ਸੀ ਇੱਕ ਬਾਹ ਨਾਲ ਇਹ ਰੱਬ ਜਾਣੇ ਭਰਾ ਮੈਂ ਤਾਂ ਨਹੀਂ ਉਹ ਦੇਖਿਆ ਆਹ ਚੀਜ਼ ਮੈਂ ਦੇਖੀ ਹੈ ਜਦੋਂ ਅਸੀਂ ਸੀਸਾ ਤੋੜ ਕੇ ਬਾਹਰ ਕੱਢ ਲਿਆ ਉਹਨੂੰ ਉਹਦੀ ਉਹ ਲੋਕ ਖੋਲ੍ਹ ਕੇ ਆ ਗਏ ਪਹਿਲਾਂ ਕਿਉਂ ਨਾ ਲੋਕ ਖੋਲ੍ਹਿਆ ਤੋੜ ਸੀ ਸਾਈਡ ਸੀਸਾ ਤੋੜੀ ਨਾ ਜਾਂਦਾ ਜੇ ਉਹਨੇ ਸਾਈਡ ਵਿੱਚ ਦੀ ਗੋਲੀਆਂ ਮਾਰੀਆਂ ਸਾਈਡ ਸੀਸਾ ਦੀ ਮਾਰੀਆਂ ਹੁੰਦੀਆਂ ਗੋਲੀਆਂ ਤਾਂ ਫਰੰਟ ਬੰਨੀ ਦੀ ਮਾਰੀਆਂ ਕੋਈ ਬੋਡੀ ਟੁੱਟਣੀ ਜਿਹੜੇ ਕੁਛ ਨਹੀਂ ਕਹਿੰਦੇ ਧੂੰਆਂ ਰੋਲ ਹੋ ਗਿਆ ਧੂੰਆਂ ਰੋਲ ਕਾਹਦੇ ਨਾਲ ਹੋ ਗਿਆ ਗੋਲੀਆਂ ਦਾ ਕੋਈ ਧੂੰਆਂ ਨਹੀਂ ਹੁੰਦਾ ਤਾਂ ਜਿੱਥੋਂ ਫਾਇਰ ਹੁੰਦਾ ਤਾਂ ਮਾੜਾ ਧੂੰਆਂ ਉੱਥੇ ਨਿਕਲਦਾ ਮੈਂ ਕਹਿੰਦਾ ਛਿੱਕਾ ਜਾਂਦਾ ਹੈਗਾ ਜੇ ਕੰਧ 'ਚ ਵੱਜੇ ਉਹਦਾ ਗਰਦ ਉੱਠ ਕੱਢਦੀ ਹੈ ਠੀਕ ਹੈ ਨਾ ਉਹ ਸਾਰਾ ਅੱਗੇ ਦੁਬਾਰਾ ਜਦੋਂ ਧੌਣ ਚੱਕੀ ਮੈਂ ਉਹਨਾਂ ਨੇ ਬਿਆਨ ਸੁਣੇ ਨਾ ਕਿ ਦੁਬਾਰਾ ਧੌਣ ਚੱਕੀ ਗਈ ਫਿਰ ਆ ਕੇ ਫਿਰ ਫਾਇਰ ਕਰ ਇਹ ਝੂਠ ਮਾਰੀ ਜਾਂਦੇ ਨੇ ਨਾਲ ਦੇ ਬੰਦੇ ਝੂਠ ਮਾਰੀ ਜਾਂਦੇ ਨੇ ਮੈਂ ਇੱਥੇ ਮੌਜੂਦ ਹਾਂ ਸਾਰਾ ਸਾਡੇ 20-25 ਲੋਕ ਹੋਰ ਆ ਗਏ ਫਿਰ ਤਾਂ ਸਾਰੇ ਪਿੰਡ ਵਾਂਗੂ ਹੀ ਹੋ ਚੱਲਿਆ ਇੱਥੇ ਜੀ ਇਹਦੇ ਨੇ ਲੋਕ ਨਹੀਂ ਖੋਲ੍ਹਿਆ ਉਹ ਕਹਿੰਦੇ ਸਾਨੂੰ ਕਿਸੇ ਕੱਢੇ ਕੱਢੂ ਕੌਣ ਜਾਂਦਾ ਤਾਂ ਲੋਕ ਪਈ ਹੈ ਗੱਡੀ ਸੀਸਾ ਤੋੜਿਆ ਲੋਕ ਖੋਲ੍ਹਿਆ ਸਿੱਧੂ ਨੂੰ ਕੱਢਿਆ ਮਗਰ ਆਪੇ ਲੋਕ ਉੱਤਰ ਕੇ ਫਿਰ ਆਪ ਬਾਹਰ